आपके शो गोल्डन टॉक्स में शिप्रा में सारे पंजाबीज का वॉर्म वॉर्म वेलकम। जी हाँ, आज हम पहुंचे हैं लुधियाना के बर्बन ब्रॉडवे रेस्टोरेंट में, जहां पर हमारे साथ एक स्टार, पूरी स्टार कास्ट आई हुई है अपकमिंग मूवी साग की। और हमारे साथ जो गॉर्जियस जीवा गॉर्जियस एक्ट्रेस हैं वो है मैंडी तक्कर, जिन्हें हम काफ़ी सुपर डुपर हिट मूवीज़ में देख चुके हैं। तो चलिए ज़्यादा टाइम ना वेस्ट करते हुए आपको मिलवाते हैं उनसे और जानते हैं इस मूवी में उनका कैसा करेक्टर है। हेलो मैम, वेलकम टू टाइम्स पंजाब टीवी, हाउ आर यू? सत श्री अकाल सारे, आई एम वेरी वेल थैंक यू। फर्स्ट ऑफ ऑल मैम, आप ये बताइए कि आप लुधियाना आए हैं तो किस पर्पज से? बेसिकली फॉर योर प्रमोशन ऑफ योर अपकमिंग्स ले आए हैं, बट रेस्टोरेंट जाके कुछ ज़्यादा खा हो गया, सो मेरी अखा मिट रही हैं। फूड बहुत बढ़िया है, थे रियली नाइस, या सो आई वाज एक्चुअली लाइक ओ माय गॉड, लाइक मैं थोड़ा जस्ट स्नैक लेने लगी सी एंड वो लियोंदे गए एंड आई वाज जस्ट लाइक ओके। हाँ जी, या तो मैम अब ये बताइए, आप इतनी सुपर डुपर हिट मूवीज़ बॉलीवुड इंडस्ट्री को दे चुके हैं, तो अब जो मूवी आपकी आ रही है साग, इसके बारे में कुछ मेंशन कीजिए कि बेसिकली साग का मीनिंग क्या है? जी, साग का मीनिंग है रिश्ता, यू नो, या जिदा किसी ने साग भेजना हो या फिर किसी का साग हो गया हो, यू नो, सो बट बड़ा प्यारा जहा लफ्ज़ है, कहते हुए यू फील वेरी वॉर्म, यू नो, फील्स आ कि बहुत ही जिदा फैमिली यूनियन जी गल हो रही है साग। सो ये जी सारी फिल्म है साग, ये है 1971 दे टाइम दी, एंड उस टाइम बेसिकली मुंडा कुड़ी एक दूसरे को देखते नहीं सके ब्याह करन तो पहला, सो मुंडा कुड़ी नू देखना चाहता है तो वो चंद कौर नाल ही ब्याह करवाना चाहता है क्योंकि वो अपैरेंटली पच्चियां पिंडा तो सब तो सोहनी है, तो अपने आप नू ऑब्वियसली सुनखा है, सुनखा मानता है, यू नो। सो फाइनली उहदा स्ट्रगल दिखाउंदे आ कि किवें वो पहला तो चंद कौर नू लभदा आ, उहनू मतलब फाइनली पिंड पिंड जाके उहनू लभदा, फिर उस तो बाद किद्दां उहनू प्रपोज करदा तां उहनू काफ़ी रिजैक्शन भी मिलता, बिकॉज वो मेरा किरदार इदां दा है कि काफ़ी जिदा अपने ही मस्त मौला टाइप, यू नो, मतलब अपने नॉट आई वुडन्ट से एरोगेंट नहीं हैगी, बट अगैन 1971 दी स्टोरी है, सो शी इज़ नॉट के लाइक ओके ठीक है चलो, यू नो, लेट्स गेट मैरिड। एंड दैन उस तो बाद फिर वो स्ट्रगल दिखाई जाती है कि किवें कुड़ी नू पटाउंदा है, फिर उहदे च बहुत कॉमेडी है, एंड दैन फिर उसकी फैमिली ਨੂੰ ਕਿੱਦਾਂ ਪਟਾਉਂਦਾ ਹੈ ਉਹਦੇ 'ਚ ਬਹੁਤ ਕੌਮੇਡੀ ਹੈ। ਦੈਨ ਉਸ ਤੋਂ ਬਾਅਦ ਇੱਕ ਫੌਜੀ ਵਾਲੀ ਟਵਿਸਟਿੰਗ ਜਿਹੀ ਸਟੋਰੀ ਹੈ, ਅਗੈਨ ਇਟਸ ਨੋਟ ਸੀਰੀਅਸ ਕਿ ਫੌਜੀ ਹੈ ਉਹ ਚਲੇ ਜਾਂਦਾ ਹੈ ਐਂਡ ਦੈਨ ਕੁੜੀ, ਯੂ ਨੋ ਵਾਟ ਆਈ ਮੀਨ, ਲਾਈਕ ਉਹ ਬਹੁਤ ਹੀ ਦੁਖੀ ਹੈ, ਇੱਦਾਂ ਦਾ ਕੁਛ ਨਹੀਂ ਹੈਗਾ, ਟਵਿਸਟ ਹੈ, ਇਟਸ ਅ ਵੈਰੀ ਸਵੀਟ ਐਂਡ ਰੋਮਾਂਟਿਕ ਟਵਿਸਟ। ਹਾਂਜੀ ਮੈਮ, ਜੈਸੇ ਆਪ ਤੋਂ ਹਮ ਕਹਿ ਸਕਤੇ ਹੈ ਕਿ ਬਹੁਤ ਆਪ ਟੈਲੈਂਟ ਲੈ ਕੇ ਆਏ ਹੋ ਇੰਡਸਟਰੀ ਮੇਂ, ਇਤਨੀ ਮੂਵੀਜ਼ ਦੇ ਚੁੱਕੇ ਹੈ, ਤੋ ਸਰ ਕੇ ਸਾਥ ਉਨਕੀ ਸ਼ਾਇਦ ਫਸਟ ਡੈਬਿਊ ਮੂਵੀ, ਤੋ ਉਨਕੇ ਸਾਥ ਐਕਸਪੀਰੀਅੰਸ ਕੈਸਾ ਰਹਾ ਸੈਟ ਪੇ? ਬਹੁਤ ਅੱਛਾ, ਬਹੁਤ ਜ਼ਿਆਦਾ ਅੱਛਾ। ਮੈਂ ਹਮੇਸ਼ਾ ਕਹਿਤੀ ਹੂੰ, ਹੁਣ ਵੀ ਕਹਾਂਗੀ ਕਿ ਜੋਬਨਪ੍ਰੀਤ ਬਹੁਤ ਅੱਗੇ ਜਾਏਗਾ, ਐਂਡ ਮੈਂ ਬਹੁਤ ਖੁਸ਼ਕਿਸਮਤ ਹਾਂ ਐਂਡ ਖੁਸ਼ ਹਾਂ ਕਿ ਮੈਂ, ਯੂ ਨੋ, ਉਹਨਾਂ ਦੀ ਸ਼ੁਰੂਆਤ ਕਰ ਸਕੀ, ਉਹਨਾਂ ਦੀ ਜਰਨੀ ਦੀ, ਉਹਨਾਂ ਦੀ ਐਕਟਿੰਗ ਕਰੀਅਰ ਦੀ ਸ਼ੁਰੂਆਤ ਕਰ ਸਕੀ। ਮੈਮ, ਪ੍ਰੈਸ ਨੋਟ ਮੈਂ ਹਮਨੇ ਦੇਖਾ ਕਿ ਇਸ ਮੂਵੀ ਕੀ ਜੋ ਸ਼ੂਟਿੰਗ ਹੈ ਵੋ ਵਿੰਟਰਸ ਮੇਂ ਹੋਈ ਹੈ, ਤੋ ਉਸ ਟਾਈਮ ਪੇ ਆਪਨੇ ਕੈਸੇ ਬੈਲੈਂਸ ਕੀਆ ਕਿ ਆਪਨੇ ਮੂਵੀ ਮੇਂ ਆਪ ਦਿਖਾਏਂਗੇ ਸਮਰ ਵੈਦਰ ਕੋ, ਤੋ ਕੈਸੇ ਬੈਲੈਂਸ? ਓ ਗੋਡ, ਪਹਿਲਾਂ ਤਾਂ ਅਸੀਂ ਓਬਵੀਅਸਲੀ ਥਰਮਲ ਵੈਸਟ, ਲੈਗਿੰਗਸ ਜੋ ਵੀ ਹੈ ਨਾ ਉਹ ਪਾਉਂਦੇ ਸੀ, ਫਿਰ ਉਹ ਜਿਹੜਾ ਹੁੰਦੀ ਨਹੀਂ ਕੜਾਹੀ ਜਿਹੀ ਕਾਲੀ ਜਿਹੀ, ਉਹਦੇ 'ਚ ਆਪਾਂ ਕੋਲਾ ਪਾ ਕੇ ਉਹ ਬਹੁਤ ਯੂਜ਼ ਕਰਦੇ ਸੀਗੇ, ਬੋਨਫਾਇਰ ਲਗਾ ਲੈਂਦੇ ਹੁੰਦੇ ਸੀ ਨਾਈਟ ਸ਼ੂਟਸ ਦੇ ਟਾਈਮ, ਐਂਡ ਮੇਰੇ ਕੋਲ ਇੱਕ ਲੰਬੀ ਜਿਹੀ ਵਾਟਰ ਬੋਟਲ ਹੁੰਦੀ ਸੀਗੀ, ਦੈਟ ਆਈ ਗੋਟ ਫਰੋਮ ਮਾਈ ਮੇਰੇ ਸਿਸਟਰ ਤੋਂ ਲੈ ਕੇ ਆਈ ਸੀਗੀ, ਸੋ ਮੇਰੇ ਕੋਲ ਹਮੇਸ਼ਾ ਵਾਟਰ ਬੋਟਲ ਹੁੰਦੀ ਸੀ, ਪਰ ਵੈਦਰ ਇੱਦਾਂ ਦਾ ਸੀ ਕਿ ਦਿਨੇ ਬਹੁਤ ਗਰਮੀ ਐਂਡ ਰਾਤ ਨੂੰ ਬਹੁਤ ਠੰਡ। ਸ਼ੂਟਿੰਗ ਕਹਾਂ ਹੋਈ ਹੈ? ਗੰਗਾਨਗਰ। ਹਾਂਜੀ, ਇਸਨੇ ਹਾਂ ਇਸ ਦੇ ਸਮੇਂ ਪਤਾ ਨਹੀਂ ਜੋ ਮੈਨੂੰ ਕੋਈ ਹੋਰ ਹੀ ਨਾਮ ਲੈਂਦਾ ਹੁੰਦਾ ਤਾਂ ਮੈਂ ਹਮੇਸ਼ਾ ਕਹਿੰਦੀ ਹੁੰਦੀ ਇਸ ਨੇ ਗੰਗਾਨਗਰ, ਇਸਨੇ ਨੀਅਰ ਰਾਜਸਥਾਨ, ਐਂਡ ਯੂ ਨੋ ਮੂਵੀ ਸ਼ੂਟ ਕਰਨਾ ਆਸਾਨ ਨਹੀਂ ਸੀ, ਟੂ ਬੀ ਓਨੈਸਟ ਵਿਦ ਯੂ, ਇੱਕ ਤਾਂ ਜੋ ਵੈਦਰ ਕੰਡੀਸ਼ਨ ਸੀਗੇ ਦੇ ਵੈਰੀ ਟੈਸਟਿੰਗ, ਯੂ ਨੋ, ਰਾਤ ਨਾਈਟ ਸ਼ੂਟਸ ਤਾਂ ਬਹੁਤ ਹੀ ਜ਼ਿਆਦਾ ਟੈਸਟਿੰਗ ਸੀਗੇ, ਯੂ ਨੋ, ਡਾਇਲੋਗ ਬੋਲਣਾ ਜਾਂ ਫਿਰ ਕੁਛ ਯੂ ਨੋ ਸਵੀਟਲੀ ਕਰਨਾ ਬਹੁਤ ਹੀ ਚੈਲੇਂਜਿੰਗ ਹੁੰਦਾ ਸੀਗਾ। ਐਂਡ ਦੈਨ ਉਸ ਤੋਂ ਇਲਾਵਾ ਵੀ ਜਿਹੜਾ ਮੇਲਾ ਸੌਂਗ ਹੈ, ਅਗੇਨ ਵਿਚ ਆਮ ਵੈਰੀ ਐਕਸਾਈਟਿਡ ਅਬਾਊਟ, ਆਈ ਥਿੰਕ ਮੇਰੀ ਕਰੀਅਰ ਦਾ ਸਭ ਤੋਂ ਇੰਜੋਏਬਲ ਸੌਂਗ ਹੈ ਮੇਰੇ ਲਈ, ਗੇੜਾ ਗਿੱਧੇ ਵਿੱਚ ਮੰਨਤ ਨੂਰ ਜੀ ਨੇ ਜਿਹੜਾ ਗਾਇਆ, ਐਂਡ ਆਈ ਡੋਂਟ ਥਿੰਕ ਮੈਂ ਇੰਨਾ ਮਜ਼ਾ ਕਿਸੇ ਵੀ ਗਾਣੇ ਸ਼ੂਟ 'ਤੇ ਕੀਤਾ ਜਿੰਨਾ ਉਹ ਗਿੱਧਾ ਪਾਉਂਦੀਆਂ ਨੇ ਕੀਤਾ ਸੀ। ਐਂਡ ਆਈ ਰਿਮੈਂਬਰ ਕਿ ਦੋ ਦਿਨ ਦਾ ਸ਼ੂਟ ਸੀਗਾ ਅਤੇ ਉੱਥੇ ਮਿੱਟੀ ਸੀਗੀ ਐਵਰੀਵੇਅਰ, ਐਂਡ ਬਿਕੋਜ਼ ਜਦੋਂ ਤੁਸੀਂ ਗਿੱਧਾ ਪਾਉਂਦੇ ਆ ਥੋੜ੍ਹੀ ਉਹ ਪੈਰ ਉੱਪਰ ਨੂੰ ਹੁੰਦਾ ਹੈ, ਰਾਈਟ, ਸੋ ਉਹ ਹੁੰਦਾ ਤਾਂ ਕਾਫੀ ਕੁੜੀਆਂ ਸੀ ਇਕੱਠੀਆਂ, ਤੋ ਹੋਇਆ ਕਿ ਉਹ ਇੰਨੀ ਮਿੱਟੀ ਉੱਪਰ ਆ ਰਹੀ ਸੀਗੀ, ਐਂਡ ਆਈ ਡਿਡਨਟ ਰਿਅਲਾਈਜ਼ ਕਿ ਮੇਰੀ ਰਾਈਟ ਲਾਈਕ ਇੱਕ ਅੱਖ ਵਿੱਚ ਮਿੱਟੀ ਕਾਫੀ ਜਾ ਰਹੀ ਸੀ, ਅਤੇ ਮੈਂ ਤੋਂ ਰਬ ਵਗੈਰਾ ਹੋ ਗਈ। ਨੈਕਸਟ ਡੇ ਜਦੋਂ ਮੈਂ ਉੱਠੀ ਐਂਡ ਉਸੀ ਗਾਣੇ ਦਾ ਸ਼ੂਟ ਸੀਗਾ, ਆਈ ਹੈਡ ਮਤਲਬ ਇੱਕ ਰੈੱਡ
ਆਹ ਪੂਰਾ ਬਲੱਡ ਸ਼ਾਟ ਹੋ ਗਿਆ ਸੀ ਐਂਡ ਦੈਨ ਵੀ ਹੈਡ ਟੂ ਸਾਨੂੰ ਚੀਟ ਕਰਨਾ ਪਿਆ ਕਿ ਉਸ ਸਾਈਡ ਨਾ ਦਿਖੇ ਨਾ ਦਿਖੇ ਦੈਟ ਵਾਜ਼ ਲਾਈਕ ਕੁਆਇਟ ਅ ਚੈਲੰਜ ਉੱਪਰੋਂ ਅੱਖ ਰੜਕੀ ਜਾ ਰਹੀ ਸੀਗੀ ਐਂਡ ਆਈ ਵਾਜ਼ ਲਾਈਕ ਓ ਮਾਈ ਗੋਡ ਵਾਈ ਬਿਕੋਜ਼ ਐਕਟਿੰਗ ਇੱਦਾਂ ਦਾ ਕਰੀਅਰ ਹੈ ਮਤਲਬ ਇੱਦਾਂ ਦੀ ਜੋਬ ਹੈ ਕਿ ਯੂ ਕਾਂਟ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਅੱਜ ਮੈਂ ਨਹੀਂ ਆਉਣਾ ਕਿਉਂਕਿ ਮੈਂ ਠੀਕ ਨਹੀਂ ਹੈਗੀ ਜਾਂ ਮੇਰੀ ਯੂ ਨੋ ਯੂ ਆਈ ਕਾਂਟ ਯਾ ਬਿਕੋਜ਼ ਕਿੰਨੇ ਕਰੋੜ ਲੱਗੇ ਹੁੰਦੇ ਆ ਇੱਕ ਪ੍ਰੋਜੈਕਟ ਦੇ ਯੂ ਨੋ ਐਂਡ ਇੱਕ ਦਿਨ ਦਾ ਬਹੁਤ ਪੈਸਾ ਪੈਂਦਾ ਹੈ ਸੋ ਆਈ ਵਾਜ਼ ਲਾਈਕ ਵੀ ਹੈਵ ਟੂ ਮੈਨੇਜ ਮਤਲਬ ਵੀ ਕੈਨ ਸੇ ਕਿ ਲਿਟਲ ਬਿਟ ਆਪਕਾ ਐਕਸਪੀਰੀਅੰਸ ਥੋੜ੍ਹਾ ਸਾ ਟਫ ਰਹਾ ਡਿਊਰਿੰਗ ਸ਼ੂਟਿੰਗ ਟਾਈਮ ਸ਼ੂਟਿੰਗ ਟਫ ਬੋਨ ਫਾਇਰ ਕਰਕੇ ਆਪਨੇ ਇੰਜੋਇਮੈਂਟ ਵੀ ਕੀਤਾ ਸ਼ੂਟਿੰਗ ਟਫ ਰਿਹਾ ਅਸੀਂ ਬੋਨ ਫਾਇਰ ਗਾਣੇ 'ਚ ਹੀ ਪਾ ਦਿੱਤਾ ਉਹ ਜਿਹੜਾ ਕੈਲਾਸ਼ ਖੇਰ ਜੀ ਨੇ ਜਿਹੜਾ ਗਾਣਾ ਗਾਇਆ ਨਾ ਅਸੀਂ ਕਿਹਾ ਤੁਸੀਂ ਪਲੀਜ਼ ਕੁਛ ਬੋਨ ਫਾਇਰ ਦੇ ਇਰਦ ਗਿਰਦ ਕਰ ਲਓ ਸੋ ਫਾਈਨਲੀ ਦੇ ਡਿਡ ਦੈਟ One thing we want to ask you, we are basically from England. So, you are so attached to Punjabi culture, we see you in movies. Your attires, proper Punjabi, and your boli, we can say. So, how do you feel with your mitti, still outside, you are connected so much? ਮਤਲਬ ਜੋੜ ਦਿੱਤਾ ਗਿਆ ਹੈ ਯੂ ਨੋ ਹਾਂ ਜੋੜ ਦਿੱਤਾ ਗਿਆ ਹੈ ਐਂਡ ਮੈਂ ਆਈ ਐਮ ਨੋਟ ਕੰਪਲੇਨਿੰਗ ਮੈਮ ਆਈ ਐਮ ਰੀਲੀ ਜਿੱਦਾਂ ਪ੍ਰਾਊਡ ਆਫ ਮਾਈ ਰੂਟਸ ਯੂ ਨੋ ਪੰਜਾਬੀ ਹੋਣਾ ਐਂਡ ਜੋ ਅਸੀਂ ਹੈਗੇ ਹਾਂ ਜੋ ਸਾਡਾ ਪਿਛੋਕੜ ਹੈ ਸਾਡੇ ਐਨਸੈਸਟਰਸ ਨੇ ਜੋ ਸਾਡਾ ਬੈਕਗਰਾਊਂਡ ਹੈ ਜੋ ਮੇਰਾ ਧਰਮ ਵੀ ਮੈਂ ਪੰਜਾਬੀ ਵੀ ਹਾਂ ਅਤੇ ਸਿੱਖ ਵੀ ਹਾਂ ਸੋ ਮੈਂ ਬਹੁਤ ਹੀ ਆਪਣੇ ਆਪ ਨੂੰ ਪ੍ਰਾਊਡ ਪੰਜਾਬੀ ਸਿੱਖ ਮਹਿਸੂਸ ਕਰਦੀ ਹਾਂ ਬਿਕੋਜ਼ ਆਈ ਥਿੰਕ ਬਹੁਤ ਹੀ ਵਧੀਆ ਕੌਮ ਹੈ ਬਹੁਤ ਹੀ ਚੰਗੇ ਲੋਕ ਨੇ ਐਂਡ ਯਾ ਆਈ ਮੀਨ ਸਾਰੇ ਇਨਸਾਨ ਸਾਰੇ ਚੰਗੇ ਹੁੰਦੇ ਨੇ ਪਰ ਮੈਂ ਐਕਸਟਰਾ ਖੁਸ਼ ਹਾਂ ਕਿ ਮੈਂ ਸਿੱਖ ਪੰਜਾਬੀ ਹਾਂ ਵੀ ਕੈਨ ਸੇ ਆਪ ਸੇ ਜ਼ਿਆਦਾ ਪ੍ਰਾਊਡ ਹਾਂ ਕਿ ਪੰਜਾਬੀ ਜੋ ਲੋਕ ਹੈ ਉਹ ਆਪਕੋ ਦੇਖ ਕੇ ਪ੍ਰਾਊਡ ਫੀਲ ਕਰਦੇ ਹੈ ਕਿ ਬਾਹਰ ਸੇ ਹੋਣੇ ਕੇ ਬਾਅਦ ਆਪ ਇਤਨਾ ਜ਼ਿਆਦਾ ਅਟੈਚਡ ਹੈ ਯੂ ਨੋ ਐਕਚੁਲੀ ਜਦੋਂ ਮੈਂ ਛੋਟੀ ਹੁੰਦੀ ਸੀ ਸੋ ਮਾਈ ਫਾਦਰ ਯੂਸ ਟੂ ਸੇ ਕਿ ਅੱਛਾ ਚਲੋ ਠੀਕ ਹੈ ਤੁਸੀਂ ਇੰਗਲੈਂਡ ਦੇ ਬੋਰਨ ਐਂਡ ਰੇਜ਼ਡ ਹੋ ਪਰ ਆਪਣੇ ਰੂਟਸ ਨਹੀਂ ਭੁੱਲਣੇ ਆਪਣੇ ਰੂਟਸ ਨਹੀਂ ਭੁੱਲਣੇ ਪੰਜਾਬ ਪੰਜਾਬੀ ਨੂੰ ਯਾਦ ਰੱਖਣਾ ਉਸ ਦਾ ਓਕੇ ਓਕੇ ਠੀਕ ਹੈ ਹੁਣ ਕਹਿੰਦੇ ਨੇ ਮੈਂ ਕਿਹਾ ਪੰਜਾਬ ਪੰਜਾਬੀ ਨੂੰ ਯਾਦ ਰੱਖਣਾ ਮੈਂ ਇਹ ਨਹੀਂ ਕਿਹਾ ਸੀ ਘਰ ਛੱਡ ਕੇ ਉੱਥੇ ਸੈਟਲ ਹੋ ਜਾ ਬਰਬਨ ਬ੍ਰੌਡਵੇ ਮੈਂ ਕੈਸਾ ਲਗਾ ਆਪਕੋ ਯਹਾਂ ਕਾ ਐਟਮੋਸਫੇਅਰ ਵੈਰੀ ਨਾਈਸ ਮੈਂ ਜ਼ਿਆਦਾ ਖਾ ਲਿਆ ਆਈ ਐਮ ਟ੍ਰਾਇੰਗ ਟੂ ਲਾਈਕ ਨੋਟ ਈਟ ਸੋ ਮਚ ਐਂਡ ਮੈਂ ਸੋਚਿਆ ਸੀ ਮੈਂ ਬਸ ਜਾ ਕੇ ਸੂਪ ਪੀ ਲਵਾਂਗੀ ਬਟ ਮੈਂ ਬਹੁਤ ਦਿੱਤੇ ਇਹਨਾਂ ਦੇ ਮਸ਼ਰੂਮ ਹੈ ਕੁਛ ਸੋਟਡ ਮਸ਼ਰੂਮਸ ਨੇ ਐਂਡ ਕੋਈ ਯੂ ਨੋ ਦੈਟ ਪਨੀਰ ਟਿੱਕਾ ਲਾਈਕ ਸਟੀਕ ਦੇ ਗਿਵ ਦੈਟ ਵਾਸ ਅਮੇਜ਼ਿੰਗ ਸੋ ਯਾ ਇਟਸ ਵੈਰੀ ਨਾਈਸ ਬਹੁਤ ਅੱਛਾ ਲੱਗਾ ਆਪਸੇ ਬਾਤੇਂ ਕਰਤੇ ਜਾਤੇ ਜਾਤੇ ਇੱਕ ਬਿਊਟੀਫੁਲ ਸਾ ਮੈਸੇਜ 6 ਸਪਟੈਂਬਰ ਕੋ ਆਪਕੀ ਮੂਵੀ ਰਿਲੀਜ਼ ਹੋ ਰਹੀ ਹੈ ਤੋ ਅਪੀਲਿੰਗ ਮੈਸੇਜ ਇੱਕ ਬਿਊਟੀਫੁਲ ਸਾ ਸੋ ਅਪੀਲਿੰਗ ਮੈਸੇਜ ਇਹੀ ਹੋਵੇਗਾ ਕਿ ਬਹੁਤ ਟਾਈਮ ਬਾਅਦ ਮੈਂ ਇੱਕ ਰੋਮਾਂਟਿਕ ਕਾਮੇਡੀ ਕਰ ਰਹੀ ਹਾਂ ਐਂਡ ਇੱਕ ਪ੍ਰੋਪਰ ਆਈ ਵੁੱਡ ਸੇ ਕਿ ਹੀਰੋਇਨ ਹੀਰੋਇਨ ਦੇ ਅਵਤਾਰ ਵਿੱਚ ਆ ਰਹੀ ਹਾਂ ਕਿਰਦਾਰ ਦਾ ਨਾਮ ਹੈ ਚੰਨ ਕੌਰ ਸੋ ਉਸ ਨੂੰ ਅਸੀਂ ਕੋਸ਼ਿਸ਼ ਕੀਤੀ ਹੈ ਕਿ ਚੰਨ ਵਰਗਾ ਹੀ ਉਹਦੇ ਪੂਰੇ ਕਿਰਦਾਰ ਨੂੰ ਦਿਖਾਇਆ ਜਾਏ ਐਂਡ ਮੂਵੀ ਬਹੁਤ ਵਧੀਆ ਹੈ ਨਹੀਂ ਤਾਂ ਮੈਂ ਸਾਈਨ ਨਹੀਂ ਕਰਨੀ ਸੀ ਨੈਚੁਰਲੀ ਮੈਮ ਨੇਮ ਵੀ ਵੈਸਾ ਦਿਆ ਗਿਆ ਲਾਈਕ ਯੋਰ ਜਸਟ ਲਾਈਕ ਯੋਰ ਫੇਸ ਚੰਨ ਕੌਰ ਓ ਮਾਈ ਗੋਡ ਦੈਟ ਵਾਸ ਟੂ ਮਚ ਪ੍ਰੈਸ਼ਰ ਮੈਂ ਕਹਿ ਵੀ ਰਹੀ ਸੀ ਮੈਂ ਕਿਹਾ ਚੇਂਜ ਨਹੀਂ ਕਰ ਸਕਦੇ ਲਾਈਕ ਕੁਛ ਹੋਰ ਰੱਖ ਲਓ ਮੈਂ ਕਿਹਾ ਪ੍ਰੈਸ਼ਰ ਜ਼ਿਆਦਾ ਹੈ ਉੱਪਰੋਂ ਫਿਰ ਡਾਇਲੋਗਸ ਵੀ ਇੱਦਾਂ ਦੇ ਪੱਚੀਆਂ ਪਿੰਡਾਂ ਤੋਂ ਸਭ ਤੋਂ ਸੋਹਣੀ ਐਂਡ ਆਈ ਵਾਸ ਲਾਈਕ ਹਾਏ ਜੇ ਮੈਂ ਬਾਈ ਚਾਂਸ ਇਹਦੇ 'ਚ ਇੰਨੀ ਸੋਹਣੀ ਨਾਲ ਲੱਗੀ ਬਿਕੋਜ਼ ਯੂ ਨੈਵਰ ਨੋ 19-21 ਕੰਮ ਹੋ ਗਿਆ ਆਲਵੇਜ਼ ਲੁੱਕ ਥੈਂਕ ਯੂ ਥੈਂਕ ਯੂ ਨਹੀਂ ਨਹੀਂ ਕਦੇ ਕਦੇ ਹੋ ਜਾਂਦਾ ਕੰਮ ਖਰਾਬ ਨਹੀਂ ਨਹੀਂ ਆਮ ਕਿਡਿੰਗ ਬਟ ਨੋ ਆਈ ਐਮ ਰੀਲੀ ਹੈਪੀ ਮੈਂ ਬਹੁਤ ਖੁਸ਼ ਹਾਂ ਕਿ ਮੈਂ ਮੂਵੀ ਕੀਤੀ ਹੈ ਐਂਡ ਸਾਰੇ ਬਹੁਤ ਇੰਜੋਏ ਕਰਨਗੇ ਮੇਰੀ ਇਹੀ ਅਪੀਲ ਹੈ ਕਿ ਜਿਹੜੇ ਲੋਕ ਜਾ ਕੇ ਦੇਖਣਗੇ ਜੋ ਤੁਹਾਨੂੰ ਵਧੀਆ ਲੱਗੀ ਪਲੀਜ਼ ਵਰਡ ਆਫ ਮਾਥ ਨਾਲ ਰੈਕਮੈਂਡ ਜ਼ਰੂਰ ਕਰਿਓ ਥੈਂਕ ਯੂ ਥੈਂਕ ਯੂ ਸੋ ਮਚ ਫੋਰ ਗਿਵਿੰਗ ਅਸ ਯੋਰ ਪ੍ਰੈਸ਼ੀਅਸ ਟਾਈਮ